चाणक्य एजुकेशन अकैडमी बरनाला विच तुहाडा स्वागत है। अज असी मिलदे आ एक पंजाबी दी अगली क्लास दे विच, जिस विच असी पंजाबी दे एक मन्ने परमन्ने कवि शिव कुमार बटालवी बारे पढ़न जा रहे हां, जिन्हां दा जन्म 1937 दे विच होया सीगा। ठीक है, सो इन्हां नूं बिरहा दे सुल्तान दे नाल नाल जाणिया जांदा गा। अपनी जिंदगी दे विच काफ़ी संघर्ष किया, सो काफ़ी जिहड़ियां कवितावां ने साहित नूं दित्तियां ने। ठीक है, सो लास्ट दे विच एक मंदभागी घटना दे कारण, बीमारी दे कारण, जिगर दी बीमारी होण दे कारण, ठीक है, सो देहांत होया 1973 दे विच। सो मिलदे हां अज दी जिहड़ी इस वीडियो दे विच, देखदे हां इहनां बारे की जिहड़ा क्वेश्चन पुट कीते जांदे पेपरां दे विच। ठीक है, जेकर तुसीं पंजाबी मास्टर कैडर ते पंजाबी नेट की तैयारी करते हो तो साडे चैनल नूं सबसक्राइब कर सकते हो। इस तों अलावा टैलीग्राम ग्रुप ज्वाइन कर सकते हो, तो प्ले स्टोर के ऐप है जी चाणक्य एजुकेशन अकैडमी बरनाला डाउनलोड कर सकते हो। सो उस तो बाद देखते हैं अज का अपना जो थॉट आ, सब तो पहले आप जो थॉट लैने अज का थॉट की है साडा, कहिंदे कुदरत जदों मुश्किलां वधाउंदी है, कुदरत जदों मुश्किलां वधाउंदी है तो सानू अगले समय लई समझदारी नाल चलण लई तैयार भी कर दिंदी है। सो जिंदगी दे विच कहिंदे कई बार की हुंदा गा, जदों तुहाडे जीवन दे विच मुश्किलां जिहड़ियां आउंदियां रहिंदियां ने, ठीक है, तां ओह मुश्किलां सानू अगले जीवन लई तैयार भी कर दिंदियां ने, तां कि असीं उहनां नूं किस तरह नजिठणा गा, किस तरह अगे वधना गा, इह सानूं समस्यावां तों ही पता लगदा गा। क्योंकि एक आपां गल करदे आं कि सस्ते च मिली हुई जित कई बार वड्डी हार दा कारण बन जांदी आ। सो कोई भी जिहड़ी जित आ उस पिछे हारां दा भी मेन रोल हुंदा गा, ते सस्ते च मिली जित जिहड़ी उह कदे भी तुहानूं जिहड़ी उच्च मंजिल ते नहीं लिजा सकदी, एक दिन तुहानूं हार जां निराश दा मूँह देखना पवेगा। सो इस करके की आ, कंटिन्यू प्रोसैस दे विच लगातार अगे वधदे रहो, ते जिहड़ियां समस्यावां ने उहनां नूं एक टारगेट लै के, ठीक है, उहनां दा सामना करो, ता ही तुसी एक सफलता की पौड़ी नूं जिहड़ा उह प्राप्त कर सकदे हो। सो देखदे हां अज दा अपना टॉपिक जिहड़ा शिव कुमार। सो सब तो पहला देखते हैं इन्हां दे जन्म बारे, जन्म कदों कित्थे ठीक है होया उसकी गल करांगे आपां, तां देखदे हां सब तो पहला जन्म जी। तो देखो जिहड़ा जन्म होया सीगा 1937 दे विच, ठीक है, 8 अक्तूबर 1937 ठीक है, तो 1973 तक सीगा। अगे आपां गल करदे हां देहांत जिहड़ा होया सीगा छोटी उम्र दे विच होया गा 6 मई 1973 दे विच जी। ठीक है, सो इन्हां दा जिहड़ा जन्म ते तुसीं देहांत याद रखोगे 1937 तो लैके 1973, ठीक है, सो ये तुहाडे माइंड च होना चाहीदा। कहिण दा भाव जन्म स्थान आ जिहड़ा इन्हां दा कित्थे होया गा, ठीक है, जन्म स्थान सी जिहड़ा इन्हां दा किहड़ा सीगा, बड़ा पिंड सी लोहटियां, ठीक है, बड़ा पिंड लोहटियां सकरगढ़ तहसील जिहड़ी सियालकोट सी, पिंड अज कल कित्थे आ पाकिस्तान दे विच, ठीक है। इस तों बाद इह जिहड़ा हुशियारपुर दे विच आ गए सीगे, ठीक है, बट इन्हां दा जिहड़ा जन्म स्थान आ जिहड़ा जद्दी आ उह पाकिस्तान दे विच आ जी, सकरगढ़ तहसील जिहड़ी सियालकोट पाकिस्तान दे विच पै रह गया, पिंड बड़ा लोहटिया जिहड़ा हैगा सीगा, ठीक है, याद रखना जी, इह इहनां दा जन्म स्थान आ शिव कुमार दा। उस तों बाद विद्या जिहड़ी इहनां दी की आ जी क्वालिफिकेशन, ठीक है, विद्या जिहड़ी इहनां दी हैगी आ, हाँ जी FSC, ठीक है, FSC, ठीक है, एजुकेशन आ, किता की रहा इन्हों का जोड़ा कवि रहे ने लेखक नावलकार, ठीक है, तो जोड़ा इन्हों का किता सीगा ये वाला, ठीक है, कवि लेखक नावलकार, पर ज़्यादा प्रसिद्धि कविता अपना कविता के रूप में ही मिली है शिव कुमार नूं, ते गीतकार भी रहे ने क्योंकि इन्होंने ज़्यादा गीत लिखे ने, अपना हंजुआ का पड़ा जिमें आप, ठीक है, गीत पढ़ते हैं, कुछ समा पटवारी भी रहे ने, ठीक है, तो स्टेट बैंक ऑफ दे विच भी इन्होंने नौकरी भी की आ। सो इन्हां दे किते सी कहण दा भाव असी इत्थों ही हिसाब लगा सकते हैं कि जिंदगी दे विच स्ट्रगल आ जिहड़ी बहुत की आ, ठीक है, पटवारी का काम भी किया हुशियारपुर आ गए ही जदों पाकिस्तान की वंड उपरंत, ठीक है, तो स्टेट बैंक ऑफ इंडिया दे विच कुछ समा नौकरी भी की आ, ठीक है, तो नाल ही नाल लिखण दा जिहड़ा काम करते रहे ने, ठीक है, क्योंकि साहित दे विच इन्हां नूं दिलचस्पी सी। उस तो बाद साहित्यक लहर सी जिहड़ी इन्हां दी रोमांसवाद ही है, ठीक है, इन्होंने जिहड़े ज़्यादा गीत लिखे आ, ठीक है,
ਉਹ ਵਿਹੜਾ ਵਾਲੇ ਵਿਛੋੜੇ ਦੇ ਦਰਦ ਦੇ ਹੀ ਗੀਤ ਲਿਖੇ ਨੇ, ਠੀਕ ਹੈ। ਜ਼ਿਕਰ ਜੋ ਕੰਮ ਇਹਨਾਂ ਦਾ ਕੀ ਆ, ਜਿਹੜਾ ਪੇਪਰ 'ਚ ਆਮ ਤੌਰ 'ਤੇ ਪੁੱਟ ਕੀਤਾ ਜਾਂਦਾ ਗਾ, ਲੂਣਾ 1965 ਦੇ ਵਿੱਚ ਇਹਨਾਂ ਨੂੰ ਪੁਰਸਕਾਰ ਜਿਹੜਾ ਉਹ ਮਿਲਿਆ ਹੋਇਆ, ਆਪਾਂ ਅੱਗੇ ਜਾ ਕੇ ਪੜ੍ਹਾਂਗੇ ਜੀ, ਠੀਕ ਹੈ। ਜਿਹੜਾ ਮਿਲਿਆ ਸੀ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਦਿੱਤਾ ਗਿਆ ਸੀ ਲੂਣਾ 'ਤੇ, ਠੀਕ ਹੈ। ਆਮ ਤੌਰ 'ਤੇ ਕਈ ਵਾਰ ਪੇਪਰਾਂ 'ਚ ਪੁੱਟ ਕੀਤਾ ਜਾ ਸਕਿਆ, ਜਾਂ ਫਿਰ ਤੁਹਾਨੂੰ ਇੱਦਾਂ ਵੀ ਪੁੱਛਿਆ ਜਾ ਸਕਦਾ ਵੀ ਲੂਣਾ ਕਿਸ ਦੀ ਰਚਨਾ ਗੀ, ਠੀਕ ਹੈ, ਜਾਂ ਸ਼ਿਵ ਕੁਮਾਰ ਬਟਾਲਵੀ ਨੂੰ ਉਹਨਾਂ ਦੀ ਕਿਹੜੀ ਰਚਨਾ 'ਤੇ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਜਿਹੜਾ ਉਹ ਦਿੱਤਾ ਗਿਆ ਜੀ, ਠੀਕ ਹੈ। ਸੋ ਇਸ ਤਰ੍ਹਾਂ ਦੇ ਕੁਐਸਚਨ ਜਿਹੜੇ ਆਮ ਤੌਰ 'ਤੇ ਪੁੱਟ ਕੀਤੇ ਜਾ ਸਕਦੇ ਨੇ। ਉਸ ਤੋਂ ਅਗਲਾ ਦੇਖਦੇ ਹਾਂ ਇਹਨਾਂ ਬਾਰੇ, ਹਾਂਜੀ, ਅਗਲਾ ਜੋ ਹੈ ਜੀਵਨ ਸਾਥਨ, ਇਹਨਾਂ ਦੀ ਜਿਹੜੀ ਮੈਰਿਜ ਹੋਈ ਸੀ ਅਰੁਣਾ ਬਟਾਲਵੀ ਸੀ, ਜਿਹੜੀ ਕਿ ਅਰੁਣਾ ਬਟਾਲਵੀ, ਠੀਕ ਹੈ, ਕਿਰੀ ਮਗਿਆਲ ਦੀ ਰਹਿਣ ਵਾਲੀ ਸੀਗੀ, ਠੀਕ ਹੈ। ਅਤੇ ਅੰਤਿਮ ਦਿਨਾਂ ਦੇ ਵਿੱਚ ਇਹਨਾਂ ਨੇ ਹੀ ਸਾਥ ਦਿੱਤਾ, ਇਹਨਾਂ ਦੇ ਜਿਹੜਾ ਸਹੁਰਾ ਪਰਿਵਾਰ ਸੀ ਉਹਨਾਂ ਨੇ ਹੀ ਸ਼ਿਵ ਕੁਮਾਰ ਨੂੰ ਕੁਝ ਜਿਹੜੀ ਸਹਾਰਾ ਦਿੱਤਾ, ਕਿਉਂਕਿ ਅਜਿਹੇ ਮਾੜੇ ਸਮੇਂ ਦੇ ਵਿੱਚ ਇਹਨਾਂ ਦਾ ਸਾਥ ਆ ਜਿਹੜੇ ਛੱਡ ਗਏ ਸੀ ਸਾਰੇ, ਠੀਕ ਹੈ, ਜਿਸ ਕਰਕੇ ਇਲਾਜ ਦੇ ਯੋਗ ਜਿਹੜੇ ਪੈਸੇ ਵੀ ਹੈ ਨਹੀਂ ਸੀ। ਸ਼ਿਵ ਕੁਮਾਰ ਬਟਾਲਵੀ ਦੇ ਅੰਤਿਮ ਦਿਨਾਂ ਦਾ ਜਿਹੜਾ ਬੜਾ ਦੁੱਖਮਈ ਜਿਹੜੀ ਇਹਨਾਂ ਦਾ ਰਿਹਾ ਸੀਗਾ, ਠੀਕ ਹੈ, ਪਰੰਤੂ ਸ਼ਿਵ ਨੂੰ ਇੱਕ ਇਹ ਜ਼ਰੂਰ ਸੀਗਾ ਕਿ ਮੈਂ ਹੋਸਪਿਟਲ ਦੇ ਵਿੱਚ ਨਹੀਂ ਮਰਨਾ, ਠੀਕ ਹੈ। ਇਸ ਕਰਕੇ ਉਹਨਾਂ ਨੇ ਹਸਪਤਾਲ ਨੂੰ ਛੱਡ ਕੇ ਆਪਣੇ ਸਹੁਰੇ ਪਰਿਵਾਰ ਜਿਹੜਾ ਉੱਥੇ ਜਾ ਕੇ ਰਹਿਣ ਲੱਗ ਗਿਆ ਸੀਗਾ ਲਾਸਟ ਦਿਨਾਂ ਦੇ ਵਿੱਚ, ਠੀਕ ਹੈ। ਅਤੇ ਉਹ ਆਪਾਂ ਇਹਨਾਂ ਦੀ ਜੀਵਨੀ ਦੇ ਵਿੱਚ ਪੜ੍ਹ ਸਕਦੇ ਹੋ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਉਪਾਧੀ ਜਿਹੜੀ ਇਹਨਾਂ ਨੂੰ ਕਿਹੜੀ ਮਿਲੀ ਹੋਈ ਆ, ਕਿਹੜਾ ਟਾਈਟਲ ਨਾਲ ਸਨਮਾਨਿਤ ਕੀਤਾ ਗਿਆ, ਵਿਰਹਾ ਦਾ ਸੁਲਤਾਨ ਕਿਹਾ ਜਾਂਦਾ ਕਵੀ ਨੂੰ, ਠੀਕ ਹੈ। ਕੀ ਕਿਹਾ ਜਾਂਦਾ ਜੀ, ਵਿਹਰਾ ਦਾ ਸੁਲਤਾਨ, ਠੀਕ ਹੈ, ਸ਼ਿਵ ਕੁਮਾਰ ਬਟਾਲਵੀ ਨੂੰ। ਪਿਤਾ ਜਿਹੜੇ ਇਹਨਾਂ ਦੇ ਹੈਗੇ ਸੀ ਪੰਡਿਤ ਕ੍ਰਿਸ਼ਨ ਗੋਪਾਲ, ਠੀਕ ਹੈ, ਇਹਨਾਂ ਦੇ ਪਿਤਾ ਦਾ ਨਾਮ ਸੀਗਾ ਜੀ, ਜੇ ਤੁਸੀਂ ਕਦੇ ਵੈਸੇ ਪਿਤਾ ਦਾ ਨਾਮ ਇਹਨਾਂ ਦਾ ਨਹੀਂ ਪੁੱਟ ਕੀਤਾ ਜਾਂਦਾ, ਠੀਕ ਹੈ, ਯਾਦ ਰੱਖਣਾ, ਜਿਹੜੇ ਪੁਆਇੰਟ ਮੈਂ ਤੁਹਾਨੂੰ ਦੱਸ ਰਿਹਾ ਉਹ ਯਾਦ ਰੱਖਣੇ ਆ। ਪ੍ਰਮੁੱਖ ਕਾਵਿ ਸੰਗ੍ਰਹਿ ਕਿਹੜੇ ਕਿਹੜੇ ਆ ਸ਼ਿਵ ਦੇ, ਠੀਕ ਹੈ, ਲਾਜਵੰਤੀ ਐਕਤਾ, ਠੀਕ ਹੈ, ਜਿਹੜਾ 1901 ਦੇ ਵਿੱਚ ਜਿਹੜਾ ਇਹਨਾਂ ਦਾ ਛਪਿਆ ਸੀਗਾ ਲਾਜਵੰਤੀ, ਪੀੜਾਂ ਦਾ ਪਰਾਗਾ ਮੋਸਟ ਇੰਪੋਰਟੈਂਟ ਆ ਜਿਹੜਾ ਪੁਆਇੰਟ ਆ 1960 ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦਾ, ਆਟੇ ਦੀਆਂ ਚਿੜੀਆਂ 1962 ਦੇ ਵਿੱਚ, ਦਰਦ ਮੰਦਾਂ ਦੀਆਂ ਆਹੀ 1964 ਦੇ ਵਿੱਚ, ਠੀਕ ਹੈ। ਇੱਥੇ ਪੀੜਾਂ ਦਾ ਪਰਾਗਾ ਜਿਹੜਾ ਬਹੁਤ ਵਾਰੀ ਪੁੱਟ ਕੀਤਾ ਗਿਆ, ਅਤੇ ਤੁਸੀਂ ਇਸਨੂੰ ਯਾਦ ਰੱਖਣਾ ਜੀ, ਮੋਸਟਲੀ ਵੈਸੇ ਸਾਰੇ ਤੁਸੀਂ ਨੋਟ ਕਰਨੇ ਨਾਲ, ਠੀਕ ਹੈ। ਜੇਕਰ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਲਈ ਹਰ ਇੱਕ ਸਬਜੈਕਟ ਨੂੰ ਡੀਪਲੀ ਪੜ੍ਹਨਾ ਬਹੁਤ ਜ਼ਰੂਰੀ ਹੁੰਦਾ ਜੀ, ਠੀਕ ਹੈ। ਸੋ ਜਿਹੜਾ ਤਿਆਰੀ ਲਈ ਤੁਹਾਨੂੰ ਸਮਾਂ ਜ਼ਰੂਰ ਲੱਗਦਾ ਗਾ, ਬਟ ਇੱਕ ਵਧੀਆ ਲੈਵਲ ਦੀ ਤਿਆਰੀ ਕਰੋ, ਵਧੀਆ ਤਰੀਕੇ ਨਾਲ ਆਪਣੇ ਨੋਟਸ ਤਿਆਰ ਕਰੋ, ਸਭ ਤੋਂ ਪਹਿਲਾਂ ਜ਼ਰੂਰੀ ਆਪਣੇ ਨੋਟਸਾਂ ਨੂੰ ਤਿਆਰ ਕਰਨਾ। ਉਸ ਤੋਂ ਬਾਅਦ ਕੀ ਆ, ਵਿਰਹਾ ਤੂੰ ਸੁਲਤਾਨ, ਠੀਕ ਹੈ, ਇਹ ਜਿਹੜਾ ਹੈਗਾ ਸੀ ਇਹਨਾਂ ਦਾ ਕਾਵਿ ਸੰਗ੍ਰਹਿ ਵਿਹਰਾ ਤੂੰ ਸੁਲਤਾਨ 1964 ਦੇ ਵਿੱਚ, ਆਰਤੀ 1971 ਦੇ ਵਿੱਚ, ਜਿਹੜੀ ਇਹਨਾਂ ਦੀ ਕਵਿਤਾ ਗੀ ਆਰਤੀ, ਇਹਦੇ ਵਿੱਚ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸੰਘਰਸ਼ਮਈ ਸਮੇਂ ਨੂੰ ਜਿਹੜਾ ਬਿਆਨ ਕੀਤਾ ਗਾ ਆਰਤੀ ਦੇ ਵਿੱਚ, ਮੈਂ ਅਤੇ ਮੈਂ 1970 ਦੇ ਵਿੱਚ, ਠੀਕ ਹੈ। ਸੋ ਇਹ ਇਹਨਾਂ ਦੇ ਕੁਝ ਕਾਵਿ ਸੰਗ੍ਰਹਿ ਜਿਹੜੇ ਤੁਸੀਂ ਯਾਦ ਰੱਖਣੇ ਆ ਜੀ, ਠੀਕ ਆ। ਅਲਵਿਦਾ ਇੰਪੋਰਟੈਂਟ ਆ ਜੀ 1974 ਦੇ ਵਿੱਚ, ਅਲਵਿਦਾ। ਉਸ ਤੋਂ ਬਾਅਦ ਲੂਣਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਪੈਸੇ ਕਿ 1965 ਦੇ ਵਿੱਚ, ਠੀਕ ਹੈ, 1965 ਦੇ ਵਿੱਚ ਛਪਿਆ ਸੀ ਲੂਣਾ, ਠੀਕ ਹੈ, 1965, ਠੀਕ ਹੈ, ਇੱਥੇ ਆ ਤੁਸੀਂ ਨਾਰਾਜ਼, ਠੀਕ ਹੈ। ਅਲਵਿਦਾ ਜਿਹੜਾ ਇੱਥੇ 1974 ਦੇ ਵਿੱਚ ਇਹਨਾਂ ਦਾ ਮੌਤ ਤੋਂ ਬਾਅਦ, ਇੱਥੇ ਇਹ ਥੋੜ੍ਹਾ ਜਿਹਾ ਰੌਂਗ ਹੋਇਆ ਹੋਇਆ, ਮੌਤ ਤੋਂ ਬਾਅਦ, ਠੀਕ ਹੈ। ਜਿਹੜਾ ਲੂਣਾ ਤਾਂ ਉਹਦਾ ਨਾਂ ਹੈਗਾ ਸੀ 1965 ਦੇ ਵਿੱਚ ਹੀ ਆ, ਕਿਉਂਕਿ ਆਪਾਂ ਨੂੰ ਪਤਾ ਇਹਨਾਂ ਦਾ ਜਿਹੜਾ ਦੇਹਾਂਤ ਹੋਇਆ 1973 ਦੇ ਵਿੱਚ ਹੋਇਆ ਜੀ। ਉਸ ਤੋਂ ਬਾਅਦ ਮੈਨੂੰ ਵਿਦਾ ਕਰੋ 1963 ਦੇ ਵਿੱਚ, ਬਿਰਹਾੜਾ 1975 ਦੇ ਵਿੱਚ, ਠੀਕ ਆ, ਇਹਨਾਂ ਦੇ ਜਿਹੜੇ ਕਾਵਿ ਸੰਗ੍ਰਹਿ ਸੀਗੇ, ਹਾਂਜੀ। ਉਸ ਤੋਂ ਬਾਅਦ ਅਸਾਂ ਤਾਂ ਜੋਬਣ ਰੁੱਤੇ ਮਰਨਾ 1976 ਦੇ ਵਿੱਚ, ਠੀਕ ਹੈ। ਸੋ ਇਹ ਸੀ ਜਿਹੜੇ ਸ਼ਿਵ ਕੁਮਾਰ ਬਟਾਲਵੀ ਦੇ ਕੁਝ ਪ੍ਰਮੁੱਖ ਕਾਵਿ ਸੰਗ੍ਰਹਿ, ਜਿਹਨੇ ਰੈੱਡ ਨਾਲ ਆਪਾਂ ਹਾਈਲਾਈਟ ਕੀਤੇ ਨੇ, ਰੈੱਡ ਕਲਰ ਨਾਲ, ਉਹਨਾਂ ਨੂੰ ਤੁਸੀਂ ਜ਼ਿਆਦਾ ਯਾਦ ਰੱਖਣਾ ਗਾ। ਪ੍ਰਮੁੱਖ ਕਵਿਤਾਵਾਂ ਕਿਹੜੀਆਂ ਨੇ, ਪ੍ਰਮੁੱਖ ਕਵਿਤਾਵਾਂ ਸ਼ਿਵ ਦੀਆਂ ਧਰਮੀ ਬਾਵਲ ਹੋ ਗਿਆ, ਆਰਤੀ ਵੀ ਪੁੱਟ ਕੀਤੀ ਜਾ ਸਕਦੀ ਆ, ਆਰਤੀ ਦਾ ਵਿਸ਼ਾ ਜਿਹੜਾ ਕੀ ਆ ਉਹ ਪੁੱਟ ਕੀਤਾ ਜਾ ਸਕਦਾ ਗਾ, ਢੋਲ ਵਜਾਓ ਜੀ ਚਾਹੇ ਪੰਸੀ ਹੋ ਜਾਵਾਂ, ਠੀਕ ਹੈ। ਸੋ ਇਹ ਵੀ ਜਿਹੜੀਆਂ ਇਹਨਾਂ ਦੀਆਂ ਕਵਿਤਾਵਾਂ ਨੇ ਸ਼ਿਵ ਕੁਮਾਰ ਦੀਆਂ ਜੀ। ਉਸ ਤੋਂ ਅੱਗੇ ਦੇਖਦੇ ਹਾਂ ਜੀ ਰੁੱਖ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੀਹਾਂ ਧੀਆਂ ਜਾਪਣ, ਕੁਝ ਜਾਪਣ ਵਾਂਗ ਭਰਾਵਾਂ। ਸੋ ਕਾਫੀ ਜ਼ਿਆਦਾ ਵਧੀਆ ਕਵਿਤਾ ਗੀ ਰੁੱਖ ਵੀ, ਪਹਾੜੀ, ਠੀਕ ਹੈ, ਵਸਤੀ ਅਤੇ ਪੀੜਾਂ ਦਾ ਪਰਾਗਾ, ਇਹਦੇ ਵਿੱਚੋਂ ਇੱਕ ਗੀਤ ਕਵਿਤਾ ਗੀ, ਠੀਕ ਹੈ। ਜੇਕਰ ਤੁਸੀਂ ਪੜ੍ਹਦੇ ਹੋ ਤਾਂ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਕੋਈ ਵੀ ਜਿਹੜੀ ਕਵਿਤਾ ਗੀ, ਹਰ ਇੱਕ ਘਰ ਦੇ ਵਿੱਚ ਆਦਤ ਪਾਓ ਆਪਣੇ ਬੁੱਕਸ ਲਿਆਉਣ ਦੀ, ਠੀਕ ਹੈ,
ਤੇ ਪ੍ਰੋਫੈਸਰ ਪੂਰਨ ਸਿੰਘ ਦੀਆਂ ਅਲੱਗ, ਸ਼ਿਵ ਕੁਮਾਰ ਬਟਾਲਵੀ ਅਲੱਗ, ਇਹਨਾਂ ਦੀ ਕਵਿਤਾਵਾਂ ਨੂੰ ਪੜਿਆ ਜਾਵੇ, ਠੀਕ ਹੈ। ਸੋ ਸਾਡੇ ਮਾਇੰਡ 'ਚ ਰਹਿੰਦੀਆਂ ਨੇ। ਲੂਣਾ ਆਪਾਂ ਕਰ ਚੁੱਕੇ ਹਾਂ ਵਿਸੇ, ਠੀਕ ਹੈ। ਅਤੇ 1965 ਦੇ ਵਿੱਚ ਇਹਨਾਂ ਦਾ ਜਿਹਤੇ ਨੂੰ ਪੁਰਸਕਾਰ ਮਿਲਿਆ ਹੈ ਸਾਹਿਤ ਅਕਾਦਮੀ ਵੱਲੋਂ, ਠੀਕ ਹੈ। ਇਹ ਕਵਿਤਾ ਮੇਨ ਆ, ਮੇਰੇ ਰਾਮ ਜੀਓ, ਠੀਕ ਹੈ, ਵਿਧਵਾ ਰੁੱਤ, ਅਤੇ ਜਿੱਥੇ ਇਸਤਰੀ ਦੇ ਵਗਦੇ, ਜਿੱਥੇ ਇਤਰਾਂ ਦੇ ਵਗਦੇ ਝੋ, ਸੋਰੀ, ਜਿੱਥੇ ਇਤਰਾਂ ਦੇ ਵਗਦੇ ਝੋ, ਇਹ ਵੀ ਇਹਨਾਂ ਦੀਆਂ ਕੁਝ ਕਵਿਤਾਵਾਂ ਨੇ। ਅਗਲਾ ਜਿਹੜਾ ਕੰਡਿਆਲੀ ਥੋਰ, ਕੰਡਿਆਲੀ ਥੋਰ ਬਹੁਤ ਇੰਪੋਰਟੈਂਟ ਹੈ। ਕੰਡਿਆਲੀ ਥੋਰ ਵੀ ਪੇਪਰਾਂ ਦੇ ਵਿੱਚ ਬਹੁਤ ਚੁੱਕੀ ਆ ਚੁੱਕੀ ਆ। ਵਿਹਰਾ ਤੂੰ ਸੁਲਤਾਨ ਦੇ ਵਿੱਚੋਂ ਲਈ ਗਈ ਆ, ਕਾਵਿ ਸੰਗ੍ਰਹਿ ਦੇ ਵਿੱਚੋਂ, ਠੀਕ ਆ। ਵਿਹਰੋਂ ਦੀ ਰੜਕ ਹੋ ਗਈ, ਸੀਸ ਪੀੜਾਂ ਦਾ ਪਰਾਗਾ, ਠੀਕ ਹੈ, ਪੀੜਾਂ ਦਾ ਪਰਾਗਾ ਭੁੰਨ ਦੇ ਪੱਠੀ ਵਾਲੀਏ, ਠੀਕ ਹੈ। ਚੰਬੇ ਦੀ ਅਡਿਆਲੀ ਜਿਹੜੀ ਆਪਾਂ ਪੜ੍ਹਦੇ ਰਹੇ ਸਿਲੇਬਸ ਦੇ ਵਿੱਚ, ਠੀਕ ਹੈ, ਉਹ ਕਾਫੀ ਵਾਰ ਪੇਪਰ 'ਚ ਆ ਚੁੱਕੀ ਆ। ਉਸ ਤੋਂ ਬਾਅਦ ਕੀ ਹੋਇਆ, 1967 ਦੇ ਵਿੱਚ, ਠੀਕ ਹੈ, 1967 ਦੇ ਵਿੱਚ ਸਾਹਿਤ ਅਕਾਦਮੀ, ਠੀਕ ਹੈ, ਜਿਹੜੀ ਭਾਰਤੀ ਨੈਸ਼ਨਲ ਅਕੈਡਮੀ ਆਫ ਲੈਟਰਸ ਦਾ, ਉਸਦੇ ਦੁਆਰਾ ਕੀ ਆ, ਇਹਦੇ ਵਿੱਚ ਕੀ ਕੀਤਾ, ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਦਿੱਤਾ ਗਿਆ। ਸਭ ਤੋਂ ਘੱਟ ਉਮਰ ਦੇ ਵਿੱਚ ਜਿਹੜੇ ਪ੍ਰਾਪਤਕਰਤਾ ਬਣੇ ਨੇ ਇਹ, ਠੀਕ ਹੈ। ਜਿਹੜਾ ਸ਼ਿਵ ਕੁਮਾਰ ਬਟਾਲਵੀ ਨੂੰ ਲੂਣਾ ਦੇ ਵਿੱਚ ਜਿਹੜਾ ਤੇ ਮਿਲਿਆ, ਉਹ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਉਹ ਸਭ ਤੋਂ ਘੱਟ ਉਮਰ ਦੇ ਵਿੱਚ ਜਿਹੜਾ ਮਿਲਿਆ ਸੀਗਾ, ਠੀਕ ਆ। ਕਈ ਵਾਰੀ ਪੁੱਟ ਵੀ ਕੀਤਾ ਜਾਂਦਾ ਵੀ ਸਭ ਤੋਂ ਘੱਟ ਉਮਰ ਵਿੱਚ ਪ੍ਰਾਪਤਕਰਤਾ ਇਹਦੇ ਕਿਹੜੇ ਸੀਗੇ, ਸ਼ਿਵ ਕੁਮਾਰ ਬਟਾਲਵੀ ਜੀ। ਇਹ ਵੀ ਤੁਸੀਂ ਯਾਦ ਰੱਖ ਸਕਦੇ ਹੋ ਜੀ। ਅਗਲਾ ਜੋ ਇਹਨਾਂ ਬਾਰੇ ਹੈ, ਉਸ ਨੂੰ ਭਾਸ਼ਾ ਵਿਭਾਗ ਦਾ ਪੁਰਸਕਾਰ ਜਿਹੜਾ ਮਿਲਿਆ ਸੀਗਾ, ਠੀਕ ਹੈ, ਪੰਜਾਬ ਤਾਂ ਜਿਹੜਾ ਭਾਸ਼ਾ ਵਿਭਾਗ ਆ ਉਹਦੇ ਵੱਲੋਂ ਪੁਰਸਕਾਰ ਦਿੱਤਾ ਗਿਆ ਆਟੇ ਦੀਆਂ ਚਿੜੀਆਂ 'ਤੇ 1962 ਦੇ ਵਿੱਚ, ਠੀਕ ਹੈ। ਆਟੇ ਦੀ ਚਿੜੀਆਂ ਆਪਾਂ ਪਿੱਛੇ ਕਾਵਿ ਸੰਗ੍ਰਹਿ ਕੀਤਾ ਗਾ, ਉਹਦੇ ਦੇ ਰੂਪ ਦੇ ਵਿੱਚ ਦਿੱਤਾ ਗਿਆ ਕਹਿਣ ਦਾ ਭਾਗ, ਠੀਕ ਹੈ, ਆਪਣਾ ਭਾਸ਼ਾ ਦਾ ਵਿਭਾਗ, ਪੰਜਾਬ ਵਿਭਾਗ, ਠੀਕ ਹੈ, ਪੁਰਸਕਾਰ। ਇਹ ਵੀ ਤੁਸੀਂ ਯਾਦ ਰੱਖਦੇ ਹੋ, ਆਟੇ ਦੀਆਂ ਚਿੜੀਆਂ 'ਤੇ ਮਿਲਿਆ ਗਿਆ ਇਹਨਾਂ ਨੂੰ। ਉਸ ਤੋਂ ਬਾਅਦ ਜਿਹੜੀ ਸ਼ਿਵ ਕੁਮਾਰ ਬਟਾਲਵੀ ਦੀ, ਠੀਕ ਹੈ, ਸ਼ਿਵ ਕੁਮਾਰ ਬਟਾਲਵੀ ਦਾ ਜਿਹੜਾ ਕਵਿਤਾ ਸਾਹਿਤ ਅਤੇ ਸੰਗੀਤ ਦਾ ਸੁਮੇਲ ਮਿਲਦਾ ਇਹਦੇ ਵਿੱਚ ਆਪਾਂ ਨੂੰ, ਠੀਕ ਹੈ, ਜਿਹੜੀ ਕਵਿਤਾ ਦੇ ਵਿੱਚੋਂ ਸਾਹਿਤ ਅਤੇ ਸੰਗੀਤ ਦਾ ਸੁਮੇਲ ਮਿਲਦਾ, ਜਿਹੜੀ ਸ਼ਿਵ ਕੁਮਾਰ ਨੇ ਕਵਿਤਾ ਲਿਖੀ ਆ। ਉਸਦੀ ਕਵਿਤਾ ਜਿਹੜੀ ਦਰਦਮਈ, ਸਵਾਦਲੀ ਅਤੇ ਅਰਥ ਭਰਪੂਰ ਆ, ਠੀਕ ਹੈ, ਸੋਹਜਮਈ ਸੁਰ ਵਾਲੀ ਆ ਅਤੇ ਕ੍ਰਾਂਤੀਕਾਰੀ ਧੁਨੀਆਂ ਨਾਲ ਸੰਪੰਨ ਆ। ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਦੇ ਇਹ ਜਿਹੜੇ ਗੁਣ ਨੇ ਕਹਿਣ ਦਾ ਭਾਵ, ਕਿਉਂਕਿ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਆਟੋਮੈਟਿਕਲੀ ਚੀਜ਼ਾਂ ਦਾ ਪਤਾ ਲੱਗ ਜਾਏਗਾ। ਇਹਨਾਂ ਨੇ ਬਿਹਰਾ ਦੀ ਪੀੜ ਨੂੰ ਪੇਸ਼ ਕਰਨ ਲਈ ਕਿਹੜਾ ਸੰਦ ਵਰਤਿਆ ਜੀ, ਉਪਮਾ ਅਲੰਕਾਰ, ਠੀਕ ਹੈ, ਉਪਮਾ ਅਲੰਕਾਰ ਦੀ ਵਰਤੋਂ ਕੀਤੀ ਆ। ਅਤੇ ਆਪਣਾ ਨੈਕਸਟ ਬਿਹਰਾ ਤੋਂ ਸੁਲਤਾਨ, ਉਹਨਾਂ ਦਾ ਚੋਣ ਵਾ ਕੀ ਆ, ਕਾਵਿ ਸੰਗ੍ਰਹਿ ਆ, ਠੀਕ ਹੈ। ਜੇ ਕਈ ਵਾਰੀ ਪੁੱਟ ਕੀਤਾ ਜਾਂਦਾ ਵੀ ਇਹਨਾਂ ਨੇ ਆਪਣਾ ਕਿਹੜਾ ਅਲੰਕਾਰ ਦੀ ਵਰਤੋਂ ਕੀਤੀ ਆ, ਆਪਣਾ ਤੁਸੀਂ ਯਾਦ ਰੱਖਣਾ ਉਪਮਾ ਅਲੰਕਾਰ, ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਆਰਤੀ ਕਵਿਤਾ ਵਿੱਚ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਸਾਨੀ ਕੁਰਬਾਨੀਆਂ ਨੇ ਜਿਹੜੀਆਂ, ਉਹਨਾਂ ਦੀ ਗੱਲ ਕੀਤੀ ਗਈ ਆ ਆਰਤੀ ਕਵਿਤਾ ਦੇ ਵਿੱਚ ਇਹਨਾਂ ਦੀ, ਠੀਕ ਹੈ। ਸੋ ਉਸ ਤੋਂ ਬਾਅਦ ਇੰਗਲੈਂਡ ਦੇ ਵਿੱਚ ਗਏ ਨੇ ਇਹ, ਅਤੇ ਇੰਗਲੈਂਡ ਦੇ ਵਿੱਚ ਗਏ ਨੇ ਜਦੋਂ ਉੱਥੇ ਇਹਨਾਂ ਨੂੰ ਕੀ ਆ, ਜ਼ਿਗਰ ਦੀ ਬਿਮਾਰੀ ਹੋ ਗਈ ਸੀ, ਜ਼ਿਗਰ ਦੀ ਬਿਮਾਰੀ ਹੋ ਗਈ ਤਾਂ 1947 ਦੇ ਵਿੱਚ, ਠੀਕ ਹੈ, ਤਾਂ ਇਹ ਤਾਂ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। 1900 ਜਿਗਰ ਦੀ ਬਿਮਾਰੀ ਹੋਣ ਕਾਰਨ ਇਹਨਾਂ ਦੀ ਮੌਤ ਹੋਈ ਆ, ਬਾਅਦ ਦੇ ਵਿੱਚ ਆਪਣੇ ਸਹੁਰੇ ਪਿੰਡ ਆ ਗਏ ਸੀ, ਠੀਕ ਹੈ, ਮਗਿਆਲ। ਅਤੇ 1947 ਵਿੱਚ ਭਾਰਤ ਪਾਕ ਬਣਨ ਤੋਂ ਬਾਅਦ ਇਹ ਕੀ ਹੋਏ ਸੀਗੇ, ਆਪਣਾ ਗੁਰਦਾਸਪੁਰ, ਠੀਕ ਹੈ, ਬਟਾਲਾ ਗੁਰਦਾਸਪੁਰ ਆ ਕੇ ਰਹਿਣ ਲੱਗ ਗਏ ਸੀ। ਇੱਥੇ ਹੀ ਇਹਨਾਂ ਨੇ ਕੁਛ ਸਮਾਂ ਪਟਵਾਰੀ ਦਾ ਕਿੱਤਾ ਕੀਤਾ ਸੀਗਾ, ਠੀਕ ਹੈ, ਇੱਥੇ ਕੁਛ ਸਮਾਂ ਲਈ ਪਟਵਾਰੀ ਦਾ ਕੰਮ ਕੀਤਾ ਜੀ। ਮੈਂ ਆਪਾਂ ਇਹਨਾਂ ਦੇ ਕਿੱਤਿਆਂ ਦੀ ਗੱਲ ਕੀਤੀ ਸੀ, ਬੈਂਕਿੰਗ ਦੇ ਵਿੱਚ ਨੌਕਰੀ ਕੀਤੀ ਆ, ਠੀਕ ਹੈ। ਸੋ ਇਹ ਸੀਗੇ ਸ਼ਿਵ ਕੁਮਾਰ ਬਟਾਲਵੀ, ਜਿਹਨਾਂ ਬਾਰੇ ਤੁਸੀਂ ਇੰਨੇ ਕੁ ਵੀ ਪੁਆਇੰਟ ਯਾਦ ਰੱਖੋਗੇ ਤੁਹਾਡੇ ਲਈ ਕਾਫੀ ਜ਼ਿਆਦਾ ਹੈਲਪਫੁੱਲ ਜਿਹੜਾ ਇਹ ਵੀਡੀਓ ਹੋਵੇਗੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਅਸੀਂ ਸੁਰਜੀਤ ਪਾਤਰ ਜੀ ਬਾਰੇ ਪੜ੍ਹਨ ਜਾ ਰਹੇ ਹਾਂ। ਸੋ ਮਿਲਦੇ ਹਾਂ ਜਲਦੀ।